पंजाब के लुधियाना में मॉडल ग्राम के नज़दीक हुए कारोबारी के कत्ल मामले में अब तक दो लोगों को गिरफ्तार कर लिया गया है, जिसमें एक महिला भी शामिल है। इन लोगों से 35 लाख रुपए की नकदी बरामद हुई है। हालांकि अभी जोबनप्रीत की गिरफ्तारी बाकी है। पुलिस कमिश्नर ने इस मामले पर प्रेस कॉन्फ्रेंस करते हुए बताया कि मनजीत सिंह, जिस कारोबारी का कत्ल हुआ था, जब उसका कत्ल हुआ तो वह सड़क पर करीब आधे घंटे तक तड़पता रहा, लेकिन किसी ने उसकी मदद नहीं की। क्या कुछ कहा पुलिस ने, आप भी सुनिए। चंगे नागरिक के तौर पर न्यूज ब्रेक करना बिल्कुल काबिलियत है तो पर कई बार लैवल से बहुत सारे बंद इस केस के बंद लिया गया, घट्टो घट पाँह बंद पुछगिछ की गई, वक्त वक्त तरह से लिया गए, पुछगिछ की गई, छे गए, आए गए आपदिया क्या सराइया के नाल। सचमुच मैं ये गलत दिलों शेयर करना चाहूँगा। इस कारण जो मुख्य तौर पर देखा जाए, जे असी नहीं फट सके, उन्हें अल्टीमेटली ये गल आप बंद साझी कर रहा भी मैं सोशल मीडिया को रेगुलर फॉलो कर रहा, वो मैं अपडेट मिल रहा। उस सोशल मीडिया को न्यूज़ को फॉलो करके असी उस दिल्ली तक असी मगर पहुँच गए हैं बंदे और दिल्ली के इस करके खबर फॉलो करता करता उन्हें उस गल का केस का बेड़ा गर्क करता, वो जो लास्ट मुलजम असं नहीं फट सके। पर कोई गल नहीं जी, वह जितों मर्जी समान च लुक जाए, जिहड़ा मर्जी वो हेल्प कर दे, जिहड़ा मर्जी सोशल मीडिया से पा दे, असी धूके लियावे तो उन्होंने हवालात में वारा उस बंद। यह मेरा प्रोमिस है, जो बाकी केसा जिम्मे फड़े है उमें इस केस के भी असं फड़ा। ऑल क्रेडिट्स गो टू माई टीम। असी दिन रात जो असं क्या भी असं साड़ी जिम्मेवारी है लुधियाने क्राइम होगा, असं जी जान ला देंगे। कोई 300 मीटर लिखी जाए, भावें 500 मीटर लिखी जाए, लुधियाने का जो सर्कल मारिया जाए, कोई किलोमीटर च आ जाऊगा, 300 मीटर च आ जाऊगा, कोई क्राइम के अगे नेड़े तेड़े का कुछ होगा। उस गल नालों मैं तुहानूं गल शेयर करना, साड़ी नीयत देखो, जे तुहाडी खबर इंपोर्टेंट है, साड़ी नीयत देखो, असी आपदा जी जान ला के जे तुहाडे शहर दे विच जिहड़ी नहीं लिखी गल जिहड़ी लिखनी चाहीदी सी, उहदे च उह सी वी बंदा तड़फ रिहा सी, जिहड़ा 30 उहदे च 30 मिंट उत्थे पिया रिहा, उहनूं किसे ने चक्किया नहीं गा। उहदे च जिहड़े बेजान शहर 45 लख वसो वाला शहर बेजान नहीं हो सकदा, 2200 वाली फोर्स तो तवक्को करी जाने वी उह जाके फड़ूगा। उहदे च उह बे लोकां ने उहनूं चक्किया नहीं, उहनूं हैल्प नहीं कीती, उन्हें मगर पिछा नहीं किया, रौला नहीं पाया, चीका तो मार सकते सी जे किसी का डर हो, नहीं फड़िया गया। वो दुख है मैनू, मैं तवक्को करूंगा, जे साथों तवक्को है शहर तो भी तुहाडे जरिए मैं तवक्को करूंगा भी प्लीज तुसी सहयोग दिओ। 45 लाख लोगों 2200 फोर्स है साडे कोले, असी जी जान ला के हर क्राइम नूं ट्रेस कर रहे हैं, बट उहदे विच जे लोग भी उहनूं मतलब हुण फोर्स की भी कपैसिटी है ना, मैं 12 घंटे 14 घंटे 16 घंटे इन्हों तो कम लै सकता, हूँ 24 घंटे का मैं कम भी नहीं लै सकता। इस करके ये भी प्लीज़ तुहाडे जरिए इन्हों कहो भी इस गल का दुख जाहिर किया गया भी ये जो लोग ने तो असी लोगों को तवक्को करते हैं। असं ये नहीं कहते भी तुम पुलिस मैन है भी कोई वो करो, पर असं ये कहने भी बंदा तड़फ रहा सामने, उन्होंने चक के टाइमली वो जान बचाई जा सकती सी, फर्स्ट एड दी जा सकती सी, सानू इतलाह दी जा सकती सी, जां उहदा पिछा किया जा सकता, सेफ डिस्टेंस से रह के रौला पाया। उदों उन्हां कोले जिहड़ा उह सूआ सी जिहड़ा उहदे च उहनां दे जिहदे नाल सूए दे नाल मारिया, उहदे विच हर बंदे नूं डर हुंदा वी इहदे कोले कोई होर चीज़ भी हो सकदी, दूरों रौला पाया जा सकदा। पर इह जिहड़े स्मार्ट सिटीजन है जिहड़े अपणे उहनां तों इह तवक्को वी कीती जांदी है कि इस गल नूं करनगे, पर असीं आपदी जिम्मेवारी तों नहीं भजदे, असी आपकी जिम्मेवारी तो बिल्कुल नहीं भजदे। मेरी टीम असी जी जान ला देंगे, होर भी क्राइम होगा, 12 घंटे भी हो सकते हैं, 24 घंटे भी हो सकते, 36 घंटे भी हो सकते हैं, इस केस वांगू 4 दिन भी हो सकते हैं। असी साड़ी नीयत नीति स्पष्ट है, हर माड़ा बंदा फड़ के जिहड़ा जिहड़ा क्राइम करूंगा फड़ के हवालात विच बंद करांगे। एक होर इंपोर्टेंट गल है जिहड़ी उहदे च पंजाब दे विच कोई भी रिवार्ड होर डिस्ट्रिक्ट नहीं मिले, डीजी पंजाब ने 5 लाख रुपया इस टीम नूं मेहनत दे विच, इहनूं प्लीज़ हाईलाइट करो जी, टीम नूं इहनूं उह जिहड़ा तुहानूं भी 5 लाख रुपया इस टीम नूं जिहड़ा अवार्ड उहनां ने कहा भी इहनां नूं कैश अवार्ड दिओ, क्योंकि सेंसेशनल केस सी, एक बंदे दी जान गई सी, साडे लई हर जान कीमती है, असीं आपदे वल्लों कोशिश करदे हां। कोई तुहाडा सवाल होवे तां प्लीज़ वेलकम। मनजीत सिंह का
ਮਤਲਬ ਬਹੁਤ ਖੁੱਲੇ ਤੌਰ ਤੇ ਇਹਦਾ ਇਹ ਪੈਸੇ ਦਾ ਆਦਾਨ ਪ੍ਰਦਾਨ ਹੁੰਦਾ। ਇੱਕ ਦਿਨ ਹੋਰ ਹੈਰਾਨੀ ਦੀ ਗੱਲ ਤੁਹਾਨੂੰ ਦੱਸਣਾ, ਇਹ ਜੋਬਨਪ੍ਰੀਤ ਜਿਹੜਾ ਉਹਦੇ ਕੋਲ ਆਇਆ, ਆਪਦੇ ਮੋਬਾਈਲ ਨਾਲ ਫੋਟੋ ਖਿੱਚੀ ਤੇ ਉਹਨੂੰ ਫੋਟੋ ਖਿੱਚ ਕੇ ਇਹਨੇ ਕਿਸੇ ਨਾਲ ਸ਼ੇਅਰ ਕੀਤੀ ਵੀ ਇਹਦੇ ਤਾਂ ਮੇਜ਼ ਦੇ ਉੱਤੇ ਬੂਟਾਂ ਦਾ ਕੰਮ ਕਰਦਾ ਮੇਨ, ਇਹਦੇ ਤਾਂ ਇੰਨੇ ਪੈਸੇ ਇਹਦੇ ਕੋਲੇ ਪਏ ਆ। ਇਹ ਕਈ ਦਿਨ ਪਹਿਲਾਂ ਦੀ ਉਹਦੇ 'ਚ ਉਹਨੂੰ ਗੱਲ ਆ ਤੇ ਉਹਦੇ ਵਿੱਚੋਂ ਜਿਹੜਾ ਇਹਨਾਂ ਨੂੰ ਇਹ ਸ਼ੰਕਾ ਸੀ, ਅਜੇ ਹੁਣ ਬੰਦਾ ਤਾਂ ਚਲਿਆ ਗਿਆ, ਇਹਨਾਂ ਨੂੰ ਇਹ ਸ਼ੰਕਾ ਸੀ ਵੀ ਇਹ ਹਵਾਲੇ ਦਾ ਕੰਮ ਕਰਦਾ ਤੇ ਨਾਲ ਇਹਦੇ ਵਿੱਚੋਂ ਨਾਲ ਨਾਲ ਮਨੀ ਐਕਸਚੇਂਜ ਦਾ ਵੀ ਕੰਮ ਕਰਦਾ, ਇੱਕ ਫਰੰਟ ਦੇ ਤੌਰ ਤੇ ਇੱਕ ਬੂਟਾਂ ਦੀ ਦੁਕਾਨ ਵੀ ਹੈ, ਇਸ ਕਰਕੇ ਉਹਨੂੰ ਉਹਦੇ 'ਚ ਹੋਊਗਾ। ਬਟ ਉਹ ਦੁੱਖ ਹੈ ਮੈਨੂੰ, ਮਤਲਬ ਸੱਚੀ ਗੱਲ ਆ ਵੀ ਅਸੀਂ ਉਹਦੇ ਬਿਲਕੁਲ ਨੇੜੇ ਪਹੁੰਚ ਕੇ ਉਹਦੇ ਤੋਂ ਅਸੀਂ ਆਪਦੇ ਹੱਥਾਂ ਦੇ ਵਿੱਚੋਂ ਸਾਡੇ ਹੱਥਾਂ 'ਚੋਂ ਸਲਿਪ ਕਰ ਗਿਆ, ਪਰ ਕੋਈ ਗੱਲ ਨਹੀਂ, ਉਹ ਜਿੱਥੇ ਵੀ ਜਾਊਗਾ ਉਸ ਇਸ ਜਿੱਥੇ ਵੀ ਜਾਊਗਾ ਅਸੀਂ ਖਿੱਚ ਲਿਆਵਾਂਗੇ, ਖਿੱਚ ਕੇ ਲਿਆ ਕੇ ਉਹਨੂੰ ਉਸੇ ਹਵਾਲਾਤ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਲੇਟ ਹੋ ਗਏ, ਸ਼ਾਇਦ ਮਹੀਨਾ ਵੀ ਲੱਗ ਜਾਏ, ਦੋ ਮਹੀਨੇ ਵੀ ਲੱਗ ਜਾਣ, ਪਰ ਲਿਆ ਕੇ ਤਾਰਾਂਗੇ। ਲੁਧਿਆਣਾ ਕਮਿਸ਼ਨਰੇਟ ਦੇ ਵਿੱਚ ਪਿਛਲੇ 5 ਮਹੀਨਿਆਂ ਦੇ ਵਿੱਚ ਜਿਹੜਾ ਵੀ ਸੈਂਸੇਸ਼ਨਲ ਕ੍ਰਾਈਮ ਹੋਇਆ, ਮੇਰੀ ਟੀਮ ਨੇ ਜੀ ਜਾਨ ਲਾ ਕੇ ਉਹਨੂੰ ਟਰੇਸ ਕੀਤਾ। ਇੱਕ ਪਿੱਛੇ ਜੇ ਮਨਜੀਤ ਸਿੰਘ ਨਾਂ ਦੇ ਮਨੀ ਐਕਸਚੇਂਜ ਕਰਦਾ, ਜਿਹੜਾ ਮਨੀ ਚੇਂਜਰ ਦੇ ਨਾਂ 'ਤੇ ਅਤੇ ਸ਼ੂਜ਼ ਦੀ ਦੁਕਾਨ ਹੈ, ਉਹਦਾ ਮਰਡਰ ਹੋ ਗਿਆ ਸੀ ਅਤੇ ਅਸੀਂ 10 ਤਰੀਕ ਦੀ ਰਾਤ ਨੂੰ ਮਰਡਰ ਹੋਇਆ ਅਤੇ ਅਸੀਂ ਇਸ ਦੇ ਵਿੱਚ 2 ਮੁਲਜ਼ਮਾਂ ਨੂੰ 34,35,000 ਰੁਪਏ ਦੇ ਨਾਲ ਅਸੀਂ ਜਿਹੜਾ ਅਸੀਂ ਅਮਾਊਂਟ ਆ ਜਿਹੜਾ ਉਹਨੂੰ ਰਿਕਵਰ ਕਰ ਲਿਆ। ਇੱਕ ਜਿਹੜਾ ਮੁਲਜ਼ਮ ਹੈ ਉਹ ਬਾਕੀ ਆ, ਉਹਨੂੰ ਅਰੈਸਟ ਕਰਨਾ, ਜੋ ਉਹ ਗੁਰਦਾਸਪੁਰ ਦਾ ਰਹਿਣ ਵਾਲਾ, ਇੱਕ ਜਗਰਾਉਂ ਦੀ ਰਹਿਣ ਵਾਲੀ, ਜਿਹੜੀ ਲੇਡੀ ਵੀ ਇਨਵੋਲਵ ਸੀਗੀ ਉਹ ਕੁਲਦੀਪ ਕੌਰ ਆ, ਉਹ ਵੈਲੇ ਪਾਰਕਿੰਗ ਦਾ ਕੰਮ ਕਰਦੇ ਆ, ਜਿੱਥੇ ਵੀ ਕੋਈ ਫੰਕਸ਼ਨ ਹੁੰਦਾ ਉੱਥੇ ਪਾਰਕਿੰਗ, ਅਤੇ ਮਨਦੀਪ ਸਿੰਘ ਉਹਦਾ ਇੰਪਲਾਈ ਸੀਗਾ। ਅਤੇ ਇਹ ਤਿੰਨਾਂ ਨੇ ਸਕੀਮ ਬਣਾ ਕੇ ਇਹ ਉਹਨੂੰ ਲੁੱਟਣ ਲਈ ਇਹ ਮਰਡਰ ਕੀਤਾ। ਇਹ ਜਿਹੜਾ ਕੋਈ 15 ਫਰਵਰੀ ਤੋਂ ਜਿਹੜਾ ਜੋਬਨਪ੍ਰੀਤ ਹੈ ਸ਼ਹਿਰ ਦੇ ਵਿੱਚ ਕਮਰਾ ਲੈ ਕੇ ਰੈਗੂਲਰ ਇਸ ਦੀ ਰੈਕੀ ਕਰ ਰਿਹਾ ਸੀ ਵੀ ਕਿਵੇਂ ਜਾਂਦਾ, ਕਿੰਨੇ ਟਾਈਮ 'ਤੇ ਆਉਂਦਾ, ਕੈਸ਼ ਵਾਕਈ ਲਾਪਰਵਾਹੀ ਨਾਲ ਆਪਦੇ ਕੈਸ਼ ਦੇ ਵਿੱਚ, ਉਸ ਦਿਨ ਵੀ ਜਿਸ ਦਿਨ ਕੈਸ਼ ਲੁੱਟਿਆ ਗਿਆ ਉਸ ਦਿਨ ਉਹਨਾਂ ਨੇ ਦੇਖਿਆ ਉਹਨਾਂ ਕੋਲ ਮੌਕਾ ਸੀ, ਪਰ ਲੋਕ ਵਿੱਚ ਆ ਗਏ, ਆਪਦੇ ਸਕੂਟਰ 'ਤੇ ਕੈਸ਼ ਰੁਪਿਆ ਰਹਿਣ ਕੇ ਅਤੇ ਅੰਦਰ ਪਨੀਰ ਲੈਣ ਲਈ ਦੁਕਾਨ 'ਤੇ ਵੀ ਚਲਿਆ ਗਿਆ। ਇਸ ਕਰਕੇ ਇਹਦੇ ਵਿੱਚ ਉਹਨੂੰ ਅਸੀਂ ਬੜੀ ਇਸ ਕੇਸ ਦੇ ਵਿੱਚ ਸਖਤ ਮਿਹਨਤ ਕੀਤੀ ਹੈ। ਜਿਹੜਾ ਆਪਣੇ ਜੋਬਨਪ੍ਰੀਤ ਆ ਉਹ ਸਾਥੋਂ ਸਲਿਪ ਕਰ ਗਿਆ, ਪਰ ਉਹਨੂੰ ਅਸੀਂ ਜਲਦੀ ਉਹਨੂੰ ਪਕੜ ਲਾਂਗੇ। ਅਤੇ ਇਹਦੇ ਨਾਲ ਨਾਲ ਕਿਉਂਕਿ ਲੁਧਿਆਣਾ ਦੇ ਵਿੱਚ ਮੈਕਸੀਮਮ ਰਿਵਾਰਡ ਸਾਡੇ ਟਾਈਮਲੀ ਬੜੀ ਜਲਦੀ ਕੇਸਿਸ ਟ੍ਰੇਸ ਕਰਨ 'ਤੇ ਹੋਏ ਆ, ਅਤੇ ਡੀ ਜੀ ਪੰਜਾਬ ਨੇ ਇਸ ਤੋਂ ਖੁਸ਼ ਹੋ ਕੇ 5 ਲੱਖ ਰੁਪਇਆ ਕੈਸ਼ ਰਿਵਾਰਡ, ਅਤੇ ਪਲੱਸ ਉਹਨਾਂ ਨੇ ਕਿਹਾ ਵੀ ਜਿਹੜੀ ਡੀ ਜੀ ਪੀ ਡਿਸਕ ਜਿਹਦੀ ਰਿਕਮੈਂਡ ਕਰੋਗੇ ਜਾਂ ਐਪਰੀਸ਼ੀਏਸ਼ਨ ਲੈਟਰ ਰਿਕਮੈਂਡ ਕਰੋਗੇ ਉਹ ਅਸੀਂ ਐਪਰੀਸ਼ੀਏਸ਼ਨ ਵੀ ਦੇਵਾਂਗੇ। ਇਸ ਕਰਕੇ ਉਹ ਜਿਹੜਾ ਇਹ ਟੀਮ ਨੂੰ ਵੀ ਰਿਵਾਰਡ ਮਿਲਿਆ। ਇੱਕ ਮੈਂ ਤੁਹਾਡੇ ਜ਼ਰੀਏ ਜ਼ਰੂਰ ਉਹਨੂੰ ਬੇਨਤੀ ਕਰਨਾ ਚਾਹੂੰਗਾ, ਜੇ ਪ੍ਰੈਸ ਅਤੇ ਮੀਡੀਆ ਦਾ ਬਹੁਤ ਮੇਜਰ ਰੋਲ ਹੁੰਦਾ, ਜਿਹੜਾ 4th ਪਿੱਲਰ ਆਫ ਡੈਮੋਕ੍ਰੇਸੀ ਹੈ, ਉਹਦੇ ਵਿੱਚ ਜਿਹੜੀ ਜਿਸ ਦਿਨ ਇਹ ਕ੍ਰਾਈਮ ਹੋਇਆ ਆਪਣਾ, ਉਸ ਦਿਨ ਮਨਜੀਤ ਸਿੰਘ ਹੋਣੀ ਲਗਭਗ 20-25 ਮਿੰਟ ਉੱਥੇ ਉਹਨਾਂ ਦੀ ਕਸ਼ਮਕਸ਼ ਚੱਲਦੀ ਰਹੀ, ਫਿਰ ਤੜਫਦੇ ਪਏ ਰਹੇ। ਉਹਦੇ 'ਚ ਆਪਾਂ ਇੰਨੇ ਬੇਜਾਨ ਲੋਕ ਨਹੀਂ ਹੋ ਸਕਦੇ ਗੇ, ਲੁਧਿਆਣਾ ਦੇ ਤਾਂ ਬਹੁਤ ਹੀ ਅੱਛੇ ਦੇ ਚੰਗੇ ਲੋਕ ਹੈ, ਪਰ ਉਸ ਦਿਨ ਉਹਨੂੰ ਕਿਸੇ ਨੇ ਇਮੀਡੀਏਟ ਫਸਟ ਏਡ ਨਹੀਂ ਦਿੱਤੀ, ਉਹਨਾਂ ਨੂੰ ਮੁਲਜ਼ਮਾਂ ਕੋਲ ਸੂਆ ਸੀ, ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ, ਜੇ ਫੜਨ ਦੀ ਕੋਸ਼ਿਸ਼ ਨਾਲੋਂ ਕੋਈ ਦੂਰ ਖੜ੍ਹ ਕੇ ਰੌਲਾ ਪਾ ਕੇ ਜਾਂ ਪਿੱਛਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜੇ ਪੁਲਿਸ ਤੋਂ ਤਵੱਕੋ ਕਰਦੇ ਆ ਵੀ ਹਰ ਕ੍ਰਾਈਮ ਨੂੰ ਜਿਹੜੇ ਕੋਈ 45 ਜਾਂ 50 ਲੱਖ ਦੀ ਵਸੋ ਦੇ ਵਿੱਚ 2200 ਦੀ ਜਿਹੜੀ ਫੋਰਸ ਹੈ ਜਿਹੜੀ ਦਿਨ ਰਾਤ ਕੰਮ ਕਰ ਰਹੀ ਹੈ, ਅਸੀਂ ਵੀ ਇਹ ਚਾਹਾਂਗੇ ਕਿ ਸਾਡੀ ਜਿਹੜੀ ਪੁਲਿਸਿੰਗ ਹੈ ਉਹਦੇ ਵਿੱਚ ਜਿੰਨਾ ਚਿਕਰ ਕਮਿਊਨਿਟੀ ਦਾ ਸਾਥ ਨਾ ਹੋਵੇ ਉਨਾ ਚਿਕਰ ਅਸੀਂ ਅਧੂਰੇ ਹਾਂ, ਕਿਉਂਕਿ ਅਸੀਂ ਕਮਿਊਨਿਟੀ ਲਈ ਜੀ ਜਾਨ ਲਾ ਕੇ ਕੰਮ ਕਰਦੇ ਹਾਂ। ਇਸ ਕਰਕੇ ਕਮਿਊਨਿਟੀ ਵੱਲੋਂ ਦਿੱਤਾ ਸਾਥ ਕ੍ਰਿਮੀਨਲ ਨੂੰ ਡਰ ਪੈਦਾ ਹੋ ਜਾਂਦਾ ਅਤੇ ਕ੍ਰਿਮੀਨਲ ਜਲਦੀ ਫੜਿਆ ਜਾਂਦਾ, ਪਰ ਫਿਰ ਵੀ ਬਹੁਤ ਸਾਰੇ ਲੋਕਾਂ ਨੇ ਸਾਨੂੰ ਇਹਦੇ ਵਿੱਚ ਕੋਆਪਰੇਟ ਕੀਤਾ। ਇਸ ਕੇਸ ਦੇ ਵਿੱਚ ਵੀ ਬਹੁਤ ਸਾਰਿਆਂ ਨੂੰ ਸਿਲਸਿਲੇਵਾਰ ਪੁੱਛਗਿੱਛ ਕੀਤੀ ਗਈ, ਜਿਨ੍ਹਾਂ ਨੂੰ ਕਈਆਂ ਨੂੰ ਬੁਲਾਇਆ ਗਿਆ, ਕਈਆਂ ਨੂੰ ਪੁੱਛਗਿੱਛ ਕੀਤੀ ਗਈ, ਨਿੱਕੀ ਨਿੱਕੀ ਕੜੀ ਜੋੜਦਿਆਂ ਅਸੀਂ 2 ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਅਤੇ ਬਾਕੀ ਕੇਸਿਸ ਵਾਂਗੂ ਵੀ ਇਹਨੂੰ ਅਸੀਂ ਲੁਧਿਆਣਾ ਦੇ ਵਿੱਚ ਹੋਇਆ ਜਿਹੜਾ ਮੇਜਰ ਕ੍ਰਾਈਮ ਆ ਉਹਨੂੰ ਟਰੇਸ ਕਰਨ 'ਚ ਕਾਮਯਾਬ। ਹਾਂਜੀ, ਇਹ ਜਿਹੜੀ ਫੁੱਲ ਅਮਾਊਂਟ ਜਿਹੜੀ ਇਹਨਾਂ ਕੋਲ ਆਈ ਸੀ ਇਹਦੇ ਵਿੱਚੋਂ ਪਤਾ ਨਹੀਂ 500 ਜਾਂ ਪਤਾ ਨਹੀਂ ਕਿੰਨਾ ਅਮਾਊਂਟ ਇਹਨਾਂ ਨੇ ਖਰਚਿਆ, ਇਹ ਨਹੀਂ ਇਹਨਾਂ ਨੇ ਇਹ ਜਿਹੜਾ ਦੱਸਿਆ ਜਦੋਂ ਇਹ ਭੱਜੇ ਪਹਿਲਾਂ ਸਕੂਟਰ 'ਤੇ ਗਏ, ਫਿਰ ਇਹ ਕਾਰ ਦੇ ਵਿੱਚ ਲੇਡੀ ਨਾਲ ਸ਼ਿਫਟ ਹੋ ਗਏ,
ਉੱਥੋਂ ਜੋਬਨਪ੍ਰੀਤ ਨੇ ਜਾ ਕੇ ਇਹ ਆਪਦਾ ਬੈਗ ਹੈ ਉਹਦੇ ਵਿੱਚੋਂ ਬੈਗ ਦੇ ਵਿੱਚ ਇੱਕ ਉਹਨੇ ਪਾ ਕੇ ਇਹਨਾਂ ਨੂੰ ਇਹ ਲਿਫਾਫਾ ਦਿੱਤਾ। ਇਹਨਾਂ ਨੂੰ ਹਜੇ ਇਹ ਆਈਡੀਆ ਨੇ ਵੀ ਉਹਦੇ ਬੈਗ ਦੇ ਵਿੱਚ ਕੁਛ ਪੈਸੇ ਸੀ ਕਿ ਨਹੀਂ ਸੀ, ਕਿਉਂਕਿ ਹਜੇ ਇਹਨਾਂ ਦਾ ਆਪਦਾ ਉਹਨਾਂ ਨਾਲ ਤਾਲਮੇਲ ਨਹੀਂ ਹੋਇਆ ਹਾਂਜੀ। ਇਹਨਾਂ ਦੇ ਵਿੱਚੋਂ ਇੱਕ ਜਿਹੜਾ ਜੋਬਨਪ੍ਰੀਤ ਅਤੇ ਐਨ ਡੀ ਪੀ ਐੱਸ ਦਾ ਪਰਚਾ ਅਤੇ ਇੱਕ ਉਹ ਕੋਈ ਲੜਾਈ ਝਗੜੇ ਦਾ ਪਰਚਾ। ਜਿਹੜਾ ਜੋਬਨਪ੍ਰੀਤ ਦਾ ਸੈਕੰਡ ਮੈਰਿਜ ਹੈ ਅਤੇ ਜਿਹੜੀ ਕੁਲਦੀਪ ਕੌਰ ਹੈ ਇਹਦੀ ਥਰਡ ਮੈਰਿਜ ਹੈ, ਇਹ ਦੋਨੇ ਹਸਬੈਂਡ ਵਾਈਫ ਹੈ ਅਤੇ ਮਨਦੀਪ ਸਿੰਘ ਹੈ ਜਿਹੜਾ ਉਹਦੇ 'ਤੇ ਵਿਹਲੇ ਪਾਰਕਿੰਗ ਦੇ ਵਿੱਚ ਇੰਪਲਾਈ ਹੈ। ਇਹਦੇ 'ਚ ਜਿਹੜਾ ਕੈਸ਼ ਰਿਕਵਰ ਹੋਇਆ ਉਹ 34,35,000 ਰੁਪਇਆ ਰਿਕਵਰ ਹੋਇਆ। ਜਿਹੜਾ ਇਹਦੇ 'ਚ ਐਕਟਿਵ ਹੈ ਉਹ ਜਿਹੜਾ ਚੋਰੀ ਕੀਤਾ ਐਕਟਿਵ ਹੈ ਜਿਹਨੂੰ ਉਸ ਵਾਰਦਾਤ ਲਈ ਵਰਤਿਆ, ਜਿਹੜੀ ਕੁਲਦੀਪ ਕੌਰ ਕਾਰ ਚਲਾ ਕੇ ਉਹ ਉਹਨਾਂ ਤੋਂ ਸੇਫ ਡਿਸਟੈਂਸ ਦੇ ਵਿੱਚ ਸੀ ਵੀ ਜਦੋਂ ਵਾਰਦਾਤ ਹੋ ਜੂਗੀ ਅਤੇ ਉਹਦਾ ਉਸ ਢੰਗ ਦਾ ਅਸੀਂ ਉਹਨੂੰ ਉਹ ਕਰ ਦਾਂਗੇ, ਕਿਉਂਕਿ ਇਹਨੂੰ ਪਤਾ ਸੀ ਇਹ ਬੜਾ ਲਾਪਰਵਾਹੀ ਨਾਲ ਜਿਹੜੀ ਜਾਨ ਗਈ ਆ। ਬਹੁਤ ਦੁੱਖ ਦੀ ਗੱਲ ਹੈ, ਬੜੀ ਸਾਰਿਆਂ ਨੇ ਦੁੱਖ ਮਨਾਇਆ, ਪਰ ਇਹਦੀ ਆਪਦੀ ਸਕੂਟਰੀ ਦੇ ਉੱਤੇ ਰੱਖ ਕੇ ਕੈਸ਼ ਨੂੰ ਰੈਗੂਲਰ ਐਵੇਂ ਲੈ ਕੇ ਜਾ ਰਿਹਾ ਸੀ। ਉਸ ਦਿਨ ਇੱਕ ਹੋਰ ਵੀ ਇਹਨਾਂ ਦੇ ਵੱਲੋਂ ਮਨਜੀਤ ਸਿੰਘ ਹੁਣੇ ਕੈਸ਼ ਸਕੂਟਰ 'ਤੇ ਪਿਆ, ਇੰਨਾ ਵੱਡਾ ਅਮਾਊਂਟ ਪਿਆ, ਇਹਨੂੰ ਛੱਡ ਕੇ ਦੁਕਾਨ ਦੇ ਵਿੱਚੋਂ ਪਨੀਰ ਲੈਣ ਗਿਆ, ਫਿਰ ਪਨੀਰ ਲੈ ਕੇ ਵਾਪਸ ਉਹਨੂੰ ਆਇਆ। ਇਸ ਕਰਕੇ ਉੱਥੇ ਰਸ਼ ਜ਼ਿਆਦਾ ਸੀ, ਨਹੀਂ ਤਾਂ ਇਹਨਾਂ ਨੇ ਸ਼ਾਇਦ ਉਹਦੀ ਜਾਨ ਬਚ ਜਾਂਦੀ, ਉੱਥੋਂ ਹੀ ਪੈਸੇ ਚੱਕ ਕੇ ਭੱਜ ਲੈਣਾ ਸੀ। ਨਹੀਂ ਉਹਦੇ ਵਿੱਚੋਂ ਜਿਹੜੀ ਦੋਨੇ ਕਾਰਾਂ ਹਜੇ ਤੱਕ ਇਹਨਾਂ ਦੀਆਂ ਆਪਦੀਆਂ, ਇਹਦੇ ਉੱਤੇ ਫੇਕ ਨੰਬਰ ਲਾਇਆ ਸੀ, ਉਹਦੇ ਟੇਪ ਨਾਲ ਉਹਦੇ 'ਤੇ ਚਿਪਕਾਇਆ ਨੰਬਰ ਸੀਗਾ। ਉਹ ਅਸੀਂ ਕਾਰ ਜਿਹਦੇ 'ਚ ਹੁਣ ਗ੍ਰਿਫਤਾਰ ਕੀਤੇ ਆ ਅਤੇ ਇੱਕ ਕਾਰ ਜਿਹੜੀ ਕ੍ਰਾਈਮ 'ਚ ਵਰਤੀ ਗਈ ਅਤੇ ਇੱਕ ਸਕੂਟੀ ਜਿਹੜੀ ਕ੍ਰਾਈਮ 'ਚ ਵਰਤੀ ਗਈ ਉਹ ਰਿਕਵਰ ਕਰ ਲਈ। ਨਹੀਂ ਉਹਨਾਂ ਦੇਖੋ ਇੱਕ ਤਾਂ ਵੀ ਕੈਸ਼ ਨੂੰ ਆਪਦੀ ਜਾਨ ਹੈ ਅਤੇ ਜਹਾਨ ਹੈ ਇਹ ਪਤਾ ਲੱਗਿਆ ਮਨਜੀਤ ਸਿੰਘ ਹੁਣਾਂ ਨੇ, ਜਿਹੜੀ ਇਹਨਾਂ ਦੇ ਦੱਸਣ ਮੁਤਾਬਕ ਇਹ ਹੈ ਵੀ ਹਜੇ ਅਸੀਂ ਨਹੀਂ ਕੀਤਾ। ਮਨਜੀਤ ਸਿੰਘ ਹੁਣੀ ਸ਼ਾਇਦ ਹਵਾਲੇ ਦਾ ਵੀ ਕੰਮ ਕਰਦੇ, ਮਨੀ ਚੇਂਜਿੰਗ ਦਾ ਵੀ ਕੰਮ ਕਰਦੇ, ਸਾਡੀ ਜਾਣਕਾਰੀ 'ਚ ਨਹੀਂ ਗਾ, ਹਜੇ ਅਸੀਂ ਉਹਨੂੰ ਵੇਰੀਫਾਈ ਕਰਨਾ। ਇਹਨਾਂ ਦੇ ਮੁਤਾਬਕ ਉਹ ਪੈਸਿਆਂ ਦਾ ਕੀ ਕਮਾਇਆ ਕੀਤਾ ਹੋਇਆ, ਜਿਹੜੇ ਪੈਸੇ ਤੁਹਾਡੀ ਲਾਪਰਵਾਹੀ ਨਾਲ ਤੁਹਾਡੀ ਜਾਨ ਵੀ ਚਲੀ ਗਈ, ਇਹਦੇ ਵਿੱਚ ਮੈਨੂੰ ਲੱਗਦਾ ਵੀ ਇਹ ਪੈਸੇ ਨੂੰ ਕੈਸ਼ ਨੂੰ ਚੱਜੇ ਢੰਗ ਨਾਲ ਹੈਂਡਲ ਕਰਨਾ ਚਾਹੀਦਾ, ਲਾਪਰਵਾਹੀ ਨਾਲ ਹੈਂਡਲ ਨਹੀਂ ਕਰਨਾ ਚਾਹੀਦਾ। ਦੂਸਰਾ ਪਬਲਿਕ ਨੂੰ ਵੀ ਜਦੋਂ ਕੋਈ ਕ੍ਰਾਈਮ ਹੁੰਦਾ ਉਹਦਾ ਸਾਡੇ ਲਈ ਨਹੀਂ, ਆਪਦੇ ਮਹੱਲੇ ਦੀ ਆਪਦੇ ਸਾਥੀਆਂ ਦੀ ਨੇਬਰਹੁੱਡ ਪੁਲਿਸਿੰਗ ਹੈ ਜਿਹੜੀ ਉਹਨੂੰ ਕਰਦੇ ਹੋਇਆ ਆਪਦੇ ਲੋਕਾਂ ਨੂੰ ਵੀ ਬਚਾਉਣ ਦੇ ਵਿੱਚ ਤਾਂ ਕਿ ਕ੍ਰਿਮੀਨਲ ਦਾ ਡਰ ਹੋ ਜਾਵੇ। ਇਹ ਜਾਨ ਜਿਨ੍ਹਾਂ ਦੇ ਵਿੱਚ ਦਿਲ ਧੜਕਦਾ, ਜਿਨ੍ਹਾਂ ਦੇ ਨਸਾਂ ਦੇ ਵਿੱਚ ਖੂਨ ਚੱਲਦਾ, ਉਹਨਾਂ ਲੋਕਾਂ ਦਾ ਸ਼ਹਿਰ ਹੈ। ਇਹਨਾਂ ਦੇ ਸਾਹਮਣੇ ਬੁਰਾ ਹੁੰਦਾ ਅਤੇ ਇਹ ਰਿਐਕਟ ਕਰਦੇ ਆ, ਰੌਲਾ ਪਾਉਂਦੇ ਆ, ਕੰਟਰੋਲ ਰੂਮ ਨੂੰ ਫੋਨ ਕਰਦੇ ਆ, ਜ਼ਖਮੀ ਨੂੰ ਟਾਈਮਲੀ ਹੋਸਪਿਟਲ ਲੈ ਜਾਂਦੇ ਆ। ਬਟ ਕੋਈ ਗੱਲ ਨਹੀਂ, ਇਹਦੇ 'ਚ ਸਾਡਾ ਕੋਈ ਗਿਲਾ ਨਹੀਂ ਗਾ, ਅਸੀਂ ਚਾਹਵਾਂਗੇ ਕਿ ਜੇ ਤੁਸੀਂ ਸਤਰਕ ਹੋ ਅਤੇ ਕ੍ਰਿਮੀਨਲ ਆਪੇ ਹੀ ਡਰਦਾ ਰਹੂਗਾ, ਉਹਦੇ ਮਨ 'ਚ ਡਰ ਰਹੂਗਾ। ਅਸੀਂ ਆਪਦੇ ਵੱਲੋਂ ਜੀ ਜਾਨ ਲਾ ਕੇ ਨੀਅਤ ਅਤੇ ਨੀਤੀ ਸਪੱਸ਼ਟ ਹੈ, ਹਰ ਕ੍ਰਿਮੀਨਲ ਨੂੰ ਜਿਹੜਾ ਫੜ ਕੇ ਘੱਟ ਤੋਂ ਘੱਟ ਟਾਈਮ ਦੇ ਵਿੱਚ ਅਸੀਂ ਉਹਨੂੰ ਫੜ ਕੇ ਉਹਨੂੰ ਹਵਾਲਾਤ 'ਚ ਬੰਦ ਕਰਨਾ। ਥੈਂਕ ਯੂ ਸੋ ਮੱਚ।